सत श्रीकाल जी सारे नूं। अज तुहानूं टफन दा सब तो रिस्की काम दिखाउण जा रहे हैं जी। जिहड़ा और इस काम आ गया मतलब कि इन्ना रिस्की हैगा भी जदों भी कोई भी मतलब कि माड़ा जिहा भी आपां अणगहिली वरतांगे तां उहदे नाल शीशा तुड़ भी जांदा। तिड़े शीशा ऐ मान लो कि 30-35 हज़ार दा शीशा हैगा, जो शीशा माड़ा जिहा भी आपां अणगहिली वरतांगे तां उह टुट सकदा। ठीक है जी सारिआं नूं, तुहानूं अज सारे काम विच दिखा दांगे भी किद्दां लगदा उह किद्दां ना। बस तुसीं चैनल नूं सबसक्राइब, वीडियो नूं लाइक ते वध तों वध शेयर कर दिओ। टफन का काम है ये सब तो रिस्की काम है। सब तो रिस्की काम ये किवें गा तुहानूं ये भी दिखा देंगे भी रिस्की क्यों होगा। रिस्की नंबर दो ते इहनूं ध्यान नाल लाउणा पैंदा। टफन का सब तो औखा काम ही ला लो तुसीं, क्योंकि ये वजनदार बहुत हुंदा, इहनूं चढ़ाउणा भी औखा गा ते करन मतलब कि ते फिट भी करना औखा गा। वीडियो नूं बस तुसीं इन्ना शेयर जरूर कर दिओ वीडियो नूं, जिहड़े भी मतलब टफन के चाहवान ने लवा। मान लो कि 3 मंजिली ये बंदा टफन ला रहा है, बाकी तुहानूं फ्लोर जाके दिखा देंगे। ऐ मान लो बहुत सब तो औखा काम है, रिस्क बहुत है टफन उपर चाड़ना तो मतलब कि देख देख बाकी तुम वीडियो राय दिखाई चलेंगे भी कि 3 मंजिली है। रिस्क बहुत है, रिस्क ऐ लाड़ू जान तो वाद है। जो माड़ा है भी अणगहिली वरती तो पैर खिसन बंदे की डैथ भी हो सकती है। ठीक है, देखो पैर कितने रखे उन्हें, तो हैमर चला रहे, स्किल चला रहे। बाकी तुम्हें क्लोज दा के दिखाना है वीडियो का की मैटर है। तो वीडियो में प्लीज़ यार शेयर जरूर कर दो, लाइक भी कर दो, थोड़े मोटिवेशन नाल ही मेरा चैनल ज़्यादा होगा। हाँ देखो तुम आप पौड़ियों ने शीशा चाढ़ेगा, बहुत मुश्किल ना चाढ़िया शीशा है, मतलब कि इन्ना रिस्क थी ये कम चाढ़न का भी यार डर लगता पे। शीशा साढ़े ये बहुत कम करने वाला पेगा, शीशा अभी फिट करना इतना होगा। आप शीशा देखो तुम भी मतलब कि चाढ़िया कम होगा, इन्ना रिस्की वाला कम हूँ इसने इतों ला के मतलब कि आह मिस्त्री है, एक आह मिस्त्री है कुलविंदर मिस्त्री तपे का ही है बंदा, तो वह जान दी साडा हैड साहब, वह तो मेरा चेले चल हैड कह देना मैनू। ठीक है इस तरह हलो छोटा बैल बटन। हाँ जी साहब एक घोड़ी बोले लो जी, तुम हम रिस्क वाला काम भी दिखा देना भी रिस्की मैं क्यों कहता थी, क्यों भी मतलब कि भी हल्क च जाने वाला काम हो जाता। हूँ मन लगा भी आप पौड़ियाँ चढ़ू टेंट वाली, टेंट वाले पौड़ियाँ चढ़ के तुम ए ला लो भी थले देखने भी डर लगता। आह चीज़ा ने इतने लगी हुई फ्रेम बना पैंता, फ्रेम बना के इनू इदा फ्रेम कर देखो जी, इन रिस्की तो कहते हैं भी रिस्की क्यों आ, ये करके रिस्की कहते हैं भी मतलब इन्ना उच्चा है कम डर बहुत लगता। ठीक है बंदे दे मतलब कि रिस्क बहुत है, जो माड़ी जी भी गलती होगी अणगहिली माड़ी जी भी अणगहिली होगी तो समझ लो भी सारा कुछ मिस्त्री की जिम्मेवारी देगा। बाकी वो देखो दसी अंदर वो शीशा चकना जो कितों चाड़ा जगह देखो तुम। बस वीडियो लाइक तो चैनल में सबसक्राइब जरूर कर लो, थोड़े मोटिवेशन मोटिवेशन ही अभी वीडियो अगे पाई जाव टफन की सारी दसा भी किमें लगता किमें ना। ऐसा नहीं हंडे ऐसी ला पैर जी, इधर पैर जी ला सामने ला दूजी चलती होगी चलो चाली चक मिलता, चाली फड़ा दूंगा दादा, चाली का फड़ा मैं फड़ा चाली। हाँ पीसू रोज चाके बी ए लाला भी हल्क च जान लिया के ये इन्हें इतों चाढ़िया, इतों चाढ़ के इन्हू इतने खड़ा किया। तुम ए ला लो सर भी यह इन्ना रिस्की है यार भी जो माड़ा जी भी यहाँ खूंजा लग गया, हाँ यहाँ खूंजा जो माड़ा जहा गलत लग गया खूंजा है मतलब भी ये बोरी च पैन देर नहीं लाना, तो करके भी रोन जो वीडियो बनाने लगे बहुत टाइम लगता है, रिस्क बहुत रहना पैंता, गाल सुनिया पे जो वीडियो बनाना एक छड़ना कम दें भी रवान के वीडियो में शेयर तो चैनल में सबसक्राइब जरूर कर लगो, रिस्क बहुत है हरेक काम का। बस इन्नी कि खेचला कर दो, 2 मिनट का हो कोई वो नहीं पैंता। वीडियो में लाइक तो चैनल में सबसक्राइब तो ज्यादा वो शेयर भी लोगों टफन बारे नॉलेज आए भी टफन लोग लगा
ਵੀ ਇਹਦਾ ਕਿੰਨਾ ਕੁ ਫਾਇਦਾ ਉਹ ਵੀ ਦੱਸਾਂਗੇ ਤੁਹਾਨੂੰ ਫਾਇਦੇ ਅਗਲੀ ਵੀਡੀਓ 'ਚ, ਪਹਿਲਾਂ ਤੁਸੀਂ ਦੇਖ ਲਓ ਵੀ ਇਹ ਰਿਸਕ ਲੈ ਕੇ ਆਹ ਜੇ ਮਾੜੀ ਇੱਕ ਹੋਰ ਇਹ ਤਾਂ ਲੱਗ ਗਈ ਐਂ ਮੰਨ ਲਓ ਵੀ ਇਹ ਬੋਰੀ 'ਚ ਪੈਣ ਟਾਈਮ ਨਹੀਂ ਲਾਉਂਦਾ, ਠੀਕ ਹੈ। ਬਾਕੀ ਤੁਹਾਨੂੰ ਨਾਲ ਹੁੰਦੇ ਦਿਖਾਈ ਚੱਲਾਂਗੇ ਵੀਡੀਓ ਵਿੱਚ ਕੀ ਕੁਛ ਬਣਦਾ ਕੀ ਕੁਛ ਨਾ, ਡਰ ਕੀ ਕੰਮ ਚੱਲਦਾ। ਹਾਂ ਦੇਖੋ ਜੀ ਸ਼ੀਸ਼ਾ ਹੋਣਾ ਮੰਨ ਲਓ ਵੀ ਬਹੁਤ ਔਖਾ ਚਾੜਿਆ ਗਾ, ਬੈਠਣ ਬੁੱਠਣ ਨੂੰ ਜਗ੍ਹਾ ਵੀ ਨਹੀਂ ਗਈ, ਤੁਸੀਂ ਐਂ ਦੱਸ ਕੇ ਵੀ ਇਹ ਲਾਵਾਂਗੇ ਕਿਵੇਂ, ਇਹ ਕਿਵੇਂ ਫਿੱਟ ਕਰਨਾ। ਹਾਲੇ ਤੱਕ ਤਾਂ ਸਕੀਮਾਂ ਹੀ ਚੱਲੀ ਜਾਂਦੀਆਂ ਨੇ, ਜਦੋਂ ਲਾਇਆ ਤੁਹਾਨੂੰ ਦੱਸਾਂਗੇ। ਇਹ ਐਂ ਮੰਨ ਲਓ ਵੀ ਮੈਨੂੰ ਐਂ ਲੱਗਦਾ ਵੀ ਜਮਾਂ ਹਲਕਾ ਵਾਲਾ ਕੰਮ ਆ, ਰਿਸਕੀ ਬਹੁਤ। ਐਂ ਮੰਨ ਲਓ ਵੀ ਕਹਿ ਦਿੰਦਾ ਟੱਪਣ ਵਾਲਾ ਮਿਸਤਰੀ, ਉਹਨੂੰ ਪੁੱਛ ਕੇ ਦੇਖ ਦੋ ਜਵਾਕ ਨੇ ਉਹਦੇ ਵੀ ਕਿਵੇਂ ਉਹ ਕਰਦਾ, ਨਾਲੇ ਆਪਦੇ ਜਵਾਕਾਂ ਨੂੰ ਪਾਲਾਂਗਾ ਟੱਪਣ ਲਵਾਵਾਂ, ਹੈ ਨਾ ਭੋਲੇ ਵੀਰ। ਬਣ ਕੇ ਵੀਡੀਓ ਬਣਾਉਣ ਦੇ ਟਾਈਮ ਬਹੁਤ ਲੱਗਦਾ, ਗਾਲਾਂ ਖਾਣੀਆਂ ਪੈਂਦੀਆਂ ਨੇ ਮਿਸਤਰੀਆਂ ਤੋਂ, ਕਿਉਂਕਿ ਅਗਲਾ ਕਹਿੰਦਾ ਜਾਂ ਤਾਂ ਵੀਡੀਓ ਬਣਾ ਲਾ ਜਾ ਸਾਡੇ ਨਾਲ ਕੰਮ 'ਤੇ ਆ ਜਾ, ਹੈਂ ਹਾਂ ਭੋਲੇ। ਬਹੁਤਾ ਵੀ ਹਲਕ 'ਚ ਜਾਣਾ ਆਹ ਮੁੰਡਾ ਦੇਖੋ, ਢੋਲ ਇਹ ਹੁਣ ਖਾਲੀ ਕਰ ਭੋਲੇ, ਇਹ ਤਾਂ ਪਾਣੀ ਵਾਲਾ ਉਹ ਦੇਖੋ ਵੀ ਕਿੱਥੇ ਸਪਲਾਈ, ਉਹ ਤਾਂ ਹੈ ਨਹੀਂ ਕਿਤੇ ਪਣਤਾਲਾ, ਆਹੀ ਪਣਤਾਲਾ ਤਾਂ ਭਰ ਜੂ ਭੋਲੇ। ਕੀ ਕਹਿੰਦਾ ਉਹ ਬਾਈ, ਕਹਿੰਦਾ ਡੋਲ ਦੋ ਹੈਗਾ ਪਣਤਾਲ, ਪਾਣੀ ਖਾਲੀ ਕਰਨਾ ਵੀ ਤੁਹਾਨੂੰ ਦਿਖਾਉਣਾ ਬਾਕੀ ਵੀਡੀਓ 'ਚ ਵੀ ਕਿਵੇਂ ਖਾਲੀ ਕਰਨਾ। ਮੁੰਡੇ ਨੇ ਪਾਣੀ ਡੋਲਦਾ ਸਾਰਾ ਡੋਲਦੇ ਬੋਲੇ ਆ ਵੀ ਡੋਲਦੇ ਪਾਣੀ, ਹਾਂ ਇਹ ਮਤਲਬ ਕਿ ਇਹ ਪਾਣੀ ਹੁਣ ਇਹ ਢੋਲ ਦੀ ਸਹਾਇਤਾ ਨਾਲ ਹੀ ਅਸੀਂ ਸਾਰਾ ਕੁਛ ਕਰਨਾ ਗਾ, ਹੁਣ ਇਹ ਖਾਲੀ ਕਰਤਾ ਢੋਲ ਜਿਹਦੇ ਕਰਕੇ ਮਤਲਬ ਇੱਕ ਮਿੰਟ ਹੋਈ ਬਾਈ ਟੱਪਣ ਦੀ ਦੇਖੋ ਕਰੇ ਨਿਸ਼ਾਨੀ ਕਿਵੇਂ ਲੈ ਕੇ ਜਾਂਦੇ ਉਹ ਕਿਵੇਂ ਨਾ, ਬਹੁਤ ਔਖਾ ਕੰਮ ਆ ਬਾਈ ਇੱਧਰ ਜਾਣ ਖੜਕ ਜਾ, ਹੈ ਨਾ ਇੱਧਰੋਂ ਵੀਡੀਓ ਦੇ ਗਾਲਾਂ ਪੈਂਦੇ ਨੇ ਵੀਡੀਓ ਬਣਾਉਣੇ ਫਿਰ ਸ਼ੇਅਰ ਜ਼ਰੂਰ ਕਰ ਦਿਓ ਲਾਈਕ 'ਤੇ ਜਿਹੜੀ ਬਣ ਕੇ ਸਾਡੇ ਬੰਦੇ ਗਾਹਾਂ ਆਉਂਦੇ ਨੇ ਔਖੇ ਹੋਏ ਪੈਣੇ। ਅਸੀਂ ਦੀ ਸਹਾਇਤਾ ਨਾਲ ਉਹਨੂੰ ਲਾਵਾਂਗੇ ਅਸੀਂ, ਉਹ ਬੈਕਮ ਹੁੰਦੇ ਨੇ ਜਿਹੜੇ ਮਤਲਬ ਕਿ ਸ਼ੀਸ਼ੇ ਨੂੰ ਫੜਦੇ ਨੇ, ਇਹਨੂੰ ਬੈਕਮ ਕਹਿੰਦੇ ਨੇ ਜਿਹੜੇ ਸ਼ੀਸ਼ੇ ਨੂੰ ਫੜਦੇ ਨੇ, ਸ਼ੀਸ਼ੇ ਦੀ ਪਾਕੜ ਕਰਦੇ ਨੇ ਵੀ ਸ਼ੀਸ਼ਾ ਲੱਗ ਜਾਂਦਾ ਮਜ਼ਬੂਤੀ ਨਾਲ ਵੀ ਪਾਕੜ ਹੋ ਜਾਂਦੀ ਹੈ। ਉਹਨੂੰ ਕੰਮ ਗਾਵਾਂ ਦਿੰਦੇ ਨੇ ਥੋੜ੍ਹਾ, ਤੁਸੀਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰ ਦਿਓ। ਥੋੜਾ ਬਹੁਤ ਔਖਾ ਕੰਮ ਲਓ ਜੀ, ਕਹਿ ਦੇਣਾ ਟੱਫਣ ਨਾ ਹੀ ਸਾਣਾ ਟੱਫਣ। ਹੁਣ ਐਂ ਮੰਨ ਲਾ ਮਿਸਤਰੀ ਅਤੇ ਉਹਦੇ ਨਾਲ ਦੇ ਬੰਦੇ ਦੇ ਹਲਕ 'ਚ ਜਾਣ ਆ ਰਹੀ ਹੈ, ਕਿਉਂਕਿ ਬਾਈ ਐਡਾ ਵੱਡਾ ਰਿਸਕ ਕਿਹੜਾ ਲੈ ਲੂਗਾ, ਐਡਾ ਕੋਈ ਸਾਹੂਕਾਰ ਨਹੀਂ ਹੁੰਦਾ ਹੈਗਾ, ਇੱਦਾਂ ਬਾਣੀਆਂ ਦੀ ਚੀਕ ਵੱਜ ਜਾਂਦੀ ਹੈਗੀ, ਤਾਂ ਫਿਰ ਵੀ ਮਿਸਤਰੀ ਮੁਲਾਜ਼ਮ ਬੰਦਾ ਐਂ ਮੰਨ ਲਓ ਵੀ ਇੰਨਾ ਰਿਸਕ ਵਾਲਾ ਕੰਮ ਆ ਵੀਰ ਜ਼ਿੰਦਗੀ 'ਚ ਇਹੋ ਜਿਹਾ ਕੰਮ ਕਦੇ ਜਿਹੜਾ ਕਰੂਗਾ ਡਰਕੀ ਕਰੂਗਾ, ਖਤਰੇ ਨਿਸ਼ਾਨੀਆਂ ਖਤਰੇ ਦੀ ਘੱਟ ਘੰਟੀ ਹੈਗੀ। ਐਂ ਮੰਨ ਲਓ ਤੁਸੀਂ ਵੀ ਜੇ ਮਾੜੀ ਜਿਹੀ ਵੀ ਅਣਗਹਿਲੀ ਵਰਤੀ ਗਈ, ਜਿਵੇਂ ਕਹਿੰਦੇ ਸਵਾਰੀ ਆਪ ਦਾ ਸਮਾਨ ਦਾ ਜ਼ਿੰਮੇਵਾਰੀ ਆਪ ਹੁੰਦੀ ਹੈ, ਉਹ ਗੱਲ ਆ ਬਈ। ਬਾਕੀ ਆਹ ਮੁੰਡਾ ਜਿਹੜਾ ਕਾਲੀ ਸ਼ਰਟ ਵਾਲਾ ਇਹ ਪੂਰਾ ਅਸਪਾਟ ਹੈਗਾ, ਇਹ ਬਿਨਾਂ ਸੇਫਟੀ ਤੋਂ ਬੁਰਜ ਖਲੀਫਾ ਇਹਦੇ ਵੀ ਲਾਇਆ ਹੋਊਗਾ ਪਟਾ ਹੁਣ, ਹਾਂ ਊਂ ਤਾਂ ਇਹ ਦੁਬਈ ਕੰਮ ਕਰਦਾ ਜੀ, ਉਹ ਸ਼ੇਖ ਕਹਿੰਦੇ ਵੀ ਆਪਦੇ ਪਿੰਡ ਜਾਣ ਦੀ ਕੋਸ਼ਿਸ਼ ਕਰ, ਤੂੰ ਇੱਥੇ ਫੇਲ ਕਰ ਦੇਂਗਾ, ਇੱਕ ਅੱਧੇ ਨੂੰ ਕਿਸੇ ਨੂੰ ਹੱਥ ਵੱਢਦੇ, ਇਹਦੇ ਹੱਥ ਵੱਢਣ ਦੀ ਕੋਸ਼ਿਸ਼ ਕੀਤੀ ਤੀ ਉਹਨਾਂ ਨੇ ਸ਼ੇਖਾਂ ਨੇ, ਇਹ ਪਾਲ ਬੱਸ ਜਿਹੜੇ ਗਰੇਵਾਲ ਵਾਲੇ ਬੱਸ ਆਲੂ ਵਾਲੀ ਆ ਨਾ, ਉਹਦੇ ਚੜ੍ਹ ਕੇ ਆ ਗਿਆ ਡਬਈ, ਸਿੱਧੀ ਡਬਈ ਜਾਂਦੀ ਆ, ਹਾਂ ਬਾਦਲ ਅਤੇ ਕੈਪਟਨ ਨੇ ਚਲਵਾਈ ਸੀ।
ਜਿਹੜੇ ਟਫਨ ਲਾਉਣਾ ਉਹਨੂੰ ਇੱਕ ਸੂਚਨਾ ਆ ਗਈ ਵੀ ਜਦੋਂ ਟਫਨ ਲਵਾਉਣਾ ਨਾ ਪਹਿਲਾਂ ਮਤਲਬ ਕੀ ਕਹਿੰਦੇ ਉਹਨਾਂ ਜਗ੍ਹਾ ਹਾਂ ਮੇਨ ਗੱਲ ਜਗ੍ਹਾ ਲਾ ਲਓ ਤੁਸੀਂ ਇੰਨੀ ਕੁ ਜਗ੍ਹਾ ਹਾਲੇ ਦੋ ਸ਼ੀਸ਼ੇ ਤੋਂ ਉੱਪਰ ਚਾੜਨੇ ਨੇ ਹੈਂ ਬੰਦਾ ਲਾਉਣ ਵਾਲਾ ਵੀ ਕੀ ਕਰੇ ਅਤੇ ਚਾੜਨ ਵਾਲਾ ਵੀ ਕੀ ਕਰੇ ਲਾ ਲਓ ਵੀ ਰਿਸਕ ਸਾਰਾ ਮਿਸਤਰੀ ਦੇ ਗੱਲ ਸਾਰਾ ਮਿਸਤਰੀ ਦੇ ਪਊਗਾ ਮਾੜੀ ਤਕੜਾਈ ਗੱਲ ਮਿਸਤਰੀ 'ਤੇ ਸਾਰੀ ਲੈ ਵੀ ਹੁਣ ਨਾ ਲਾ ਕੇ ਇਹਨੂੰ ਚੇਪਿਆ ਜਾਊਗਾ ਐਂ ਚੇਪ ਕੇ ਇਹਨੂੰ ਵਧੀਆ ਵਧੀਆ ਉਹ ਬਾਕੀ ਇੱਕ ਮਿੰਟ ਪਹਿਲਾਂ ਵਿਦਾ ਜਾ ਹੁਣ ਇਹ ਮਿਸਤਰੀ ਸਾਰਾ ਹੁਣ ਦੱਸੋ ਹਾਂਜੀ ਹੋਰ ਬਾਈ ਯੂਟਿਊਬ ਬਰੋ ਇਹ ਬਸ ਕੰਮ ਹੈਗਾ 34 ਜਣਾਂ ਦਾ ਪਰ ਜਿਹੜੇ ਬੰਦੇ ਤੈਨੂੰ ਕਹਿੰਦੇ ਨੇ ਧੱਕੇ ਨਾਲ ਕਰਦੇ ਹੁੰਦੇ ਕੰਮ ਉਹ 3 ਬੰਦਿਆਂ ਨਾਲ ਇਸ਼ਾਰਿਆ ਹੁਣ ਇਹ ਮੰਨ ਲਓ ਹੁਣ ਇਹ ਹੁਣੇ ਆਪਸ ਵਿੱਚ ਐਂ ਰਿਹਾ ਕਰੀ ਜਾਂਦੇ ਨੇ ਤੂੰ ਇੱਕ ਬੰਦਾ ਲਿਆਉਂਦਾ ਤੂੰ ਇੱਕ ਬੰਦਾ ਲਿਆਉਂਦਾ ਤੈਂ ਮੈਨੂੰ ਦੱਸਿਆ ਨਹੀਂ ਪਹਿਲਾਂ ਮੈਨੂੰ ਉਹ ਕਹਿੰਦਾ ਤੂੰ ਦਿਖਾ ਕੇ ਨਹੀਂ ਗਿਆ ਪਹਿਲਾਂ ਬਸ ਆਹੀ ਫਰਕ ਹੈ ਇਹਨਾਂ ਦਾ ਉਹ ਜਿਹੜਾ ਹੋਊਗਾ ਸਾਹਮਣੇ ਕੁਲਵਿੰਦਰ ਬਿੱਲਾ ਸਾਰਾ ਉਹ ਕੁਲਵਿੰਦਰ ਬਿੱਲੇ ਦੇ ਨਾਂ 'ਤੇ ਸਾਰੀ ਗੱਲ ਕਿਉਂਕਿ ਉਹ ਕੁਲਵਿੰਦਰ ਬਿੱਲੇ ਕਰਦਾ ਇਹੀ ਇਹ ਮੇਚੇ ਲੈਂਦਾ ਸੀ ਫਿੱਟ ਕਰਦੇ ਹਾਂ ਬੋਲੇ ਹਾਂ ਬਈ ਰਿਸਕ ਵਾਲਾ ਕੰਮ ਦੇਖੋ ਜੀ ਆਹ ਕੰਮ ਆਇਆ ਦੇਖੋ ਬਈ ਰਿਸਕ ਵਾਲਾ ਹੈਗਾ ਗੱਲ ਸਹੀ ਹੈ ਇਹਨਾਂ ਦੀ ਆਪਦੀ ਮੌਤ ਦਾ ਆਪਦੀ ਆਪਦੀ ਸਵਾਰੀ ਆਪਦਾ ਸਮਾਨ ਦਾ ਆਪ ਜ਼ਿੰਮੇਵਾਰ ਹੈ ਬਹੁਤ ਜ਼ਿਆਦਾ ਰਿਸਕੀ ਕੰਮ ਕਰਦੇ ਹਾਂ ਐਂ ਮੰਨ ਲਓ ਵੀ ਥੱਲੇ ਮੌਤ ਹੈ ਨਾ ਮੌਤ ਨਹੀਂ ਥੱਲੇ ਚੰਗਾਈ ਹੈ ਮੌਤ ਤਾਂ ਬਾਅਦ 'ਚੋਂ ਆਹ ਮੁੰਡਾ ਬਈ ਬਾਲਾ ਆਹ ਮੁੰਡਾ ਬਹੁਤ ਤਕੜਾ ਲਓ ਜੀ ਯੂਟਿਊਬ ਨੂੰ ਮਰਵਾ ਦਿਓ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਵੀ ਰਾਣਾ ਕਿ ਔਖੇ ਔਖੇ ਵੀਡੀਓ ਬਣਾ ਰਹੇ ਹਾਂਗੇ ਮੰਨ ਲਓ ਕਿ ਤੁਹਾਡੇ ਖਤਰੇ ਦੀ ਘੰਟੀ ਹੈ ਫਿਰ ਵੀ ਤੁਹਾਡੇ ਲਈ ਵੀਡੀਓ ਬਣਾ ਰਹੇ ਹਾਂ ਵੀਡੀਓ ਬਣਾਉਣ ਦਾ ਮਕਸਦ ਇਹ ਹੈਗਾ ਵੀ ਜਿਹੜੇ ਟਫਨ ਲਾਉਣ ਦਾ ਚਾਹਵਾਨ ਹੋਵੇ ਤਾਂ ਮਿਸਤਰੀ ਨੂੰ ਮਿਲ ਸਕਦੇ ਪੂਰੀ ਜ਼ਿੰਮੇਵਾਰੀ ਨਾਲ ਅਤੇ ਪੱਕਾ ਪੈਂਚਰ ਲਾਉਂਦਾ ਕੰਮ ਵੈਲਕਮ ਟੂ ਜੀ ਵੀਰੇ ਲਾਈ ਮਾੜਾ ਲਾਈਟ ਵੀਰੇ ਬਸ ਹੁਣ ਬਾਕੀ ਸਵੇਰੇ ਕੰਮ ਕਰਨਾ ਗਾ ਥੋੜ੍ਹੀ ਜਿਹੀ ਤਕਨੀਕੀ ਖਰਾਬੀ ਹੋਣ ਕਾਰਨ ਇਹ ਕੰਮ ਨੂੰ ਅਗਲੇ ਦਿਨ ਡਿਸਪੋਰਟ ਕੀਤਾ ਜਾਂਦਾ ਹੈ ਬੜਾ ਭਾਂਤ ਭਾਂਤ ਦੇ ਬੰਦੇ ਨੇ ਸਾਡੇ ਨਾਲ ਪੜਾਕੇ ਹੀ ਪਾਉਂਦੇ ਨੇ ਮਿਸ਼ੈਲਾਂ ਵੀ ਚਲਾਉਂਦੇ ਨੇ ਚਲੋ ਜੀ ਚੱਲੀਏ ਨਾਲ ਦੇ ਮੁੰਡੇ ਕਾਹਲੀ ਕਰ ਜਾਂਦੇ ਨੇ ਇੱਕ ਬੰਦੇ ਨੇ ਤਪੇ ਤੋਂ 300 ਕਿਲੋਮੀਟਰ ਦੂਰ ਜਾਣਾ ਅਤੇ ਅਸੀਂ ਨੇ ਜਾਣਾ 150 ਕਿਲੋਮੀਟਰ ਚੱਲ ਬਾਈ ਚੱਲ ਠੀਕ ਆ ਵਾ ਬਾਈ ਬਾਈ ਮੇਰੇ ਇੱਕ ਭਤੀਜਾ ਹਾਂਜੀ ਵੀਰੇ ਉਹ ਤੋਂ ਲਾਉਣ ਮਤਲਬ ਕਿ ਹੁਣ ਦਿਨ ਅੱਜ ਦਾ ਸਮਾਂ ਆ ਗਿਆ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਰਾਤ ਹਨੇਰਾ ਹੋਣ ਦੇ ਕਾਰਨ ਅਸੀਂ ਇੱਕ ਪੀਸ ਸਵੇਰੇ ਲਾਉਣ ਦੀ ਕੋਸ਼ਿਸ਼ ਕਰਾਂਗੇ ਮਤਲਬ ਕਿ ਹੁਣ ਅੱਜ ਦਾ ਅਗਲਾ ਦਿਨ ਆ ਵੀ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਉਹ ਉਸਨੂੰ ਦਿਖਾ ਦਾਂਗੇ ਵੀ ਕੀ ਕੰਮ ਰਹਿੰਦਾ ਸੀ ਬਾਕੀ ਤੁਸੀਂ ਦੇਖ ਲਿਓ ਵੀ ਥੋੜ੍ਹਾ ਜਿਹਾ ਕੰਮ ਕਿੱਦਾਂ ਰਾਤ ਹਨੇਰਾ ਹੋਣ ਕਾਰਨ ਉਹ ਕੰਮ ਅਸੀਂ ਅਗਲੇ ਦਿਨ 'ਤੇ ਰੱਖ ਦਿੱਤਾ ਸੀ ਅੱਜ ਹੈਗਾ ਦੂਜਾ ਦਿਨ ਦੂਜੇ ਦਿਨ ਦੀ ਤੁਹਾਨੂੰ ਦੱਸ ਰਿਹਾ ਵੀ ਕਿਵੇਂ ਤਿਆਰੀ ਕਰਾਂਗੇ ਕਿਵੇਂ ਲਾਉਣਾ ਗਾ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੀ ਮਤਲਬ ਕਿ ਟੂਬਾਂ ਹੁੰਦੀਆਂ ਟੂਬਾਂ ਕੱਟਾਂਗੇ ਟੂਬਾਂ ਕੱਟਣ ਤੋਂ ਬਾਅਦ ਉਹ ਟੂਬਾਂ ਨੂੰ ਫਿੱਟ ਕਰਕੇ ਫਿਰ ਅਗਲਾ ਲਾਸਟ ਸ਼ੀਸ਼ਾ ਲਾਵਾਂਗੇ ਤੁਹਾਨੂੰ ਦਿਖਾ ਦਿੰਦਾ ਮੈਂ ਵੀ ਉਹ ਸ਼ੀਸ਼ਾ ਦਾ ਕਿਵੇਂ ਗਾ ਠੀਕ ਹੈ ਦੇਖ ਲਓ ਸ਼ੀਸ਼ਾ ਵੀ ਮਤਲਬ ਕਿ ਟੂਬਾ ਹੀ ਕਿੰਨੇ ਨੇ ਤੁਹਾਨੂੰ ਦਿਖਾਉਣਾ ਬਾਹਰ ਹੈਗਾ ਜੀ ਕੰਮ ਦੋ ਰਾਤ ਪੀਸ ਲਾ ਦਿੱਤੇ ਅਤੇ ਹਨੇਰਾ ਹੋਣ ਦੇ ਕਾਰਨ ਇਹ ਵਿੱਚ ਕੰਮ ਰਾਤ ਸੜਤਾ ਦੀ ਅੱਜ ਬਸ ਆਹ ਟੂਬਾ ਰਹਿੰਦੇ ਨੇ ਥੋੜ੍ਹਾ ਜਿਹਾ ਕੁਲਵਿੰਦਰ ਬਿੱਲਾ ਖੜਾ ਹੈਗਾ ਨਾਲ ਬੰਦਾ ਉਹ ਲੇਟ ਆਇਆ ਥੋੜ੍ਹਾ ਜਿਹਾ ਹੁਣ ਟੂਬਾ ਕੱਟਣ ਤੋਂ ਬਾਅਦ ਟੂਬਾ ਲਾਵਾਂਗੇ ਸਭ ਤੋਂ ਪਹਿਲਾਂ ਚਾਹੇ ਸਟੀਲ ਦੀ ਥੋੜ੍ਹਾ ਟੂਬਾ ਟੂਬਾ ਚਾਹੀਦਾ ਐਲਮੀਨੀਅਮ ਦੇ ਟੂਬਿਆਂ ਨਾਲ ਟੂਬਾ ਲਾਉਣ ਤੋਂ ਮਤਲਬ ਕਿ ਇਹਦੀ ਫੀਟਿੰਗ ਵਧੀਆ ਹੋ ਜਾਂਦੀ ਹੈ ਮਤਲਬ ਕਿ ਸਪਲਾਈ ਦੀ ਮਤਲਬ ਇਹਦਾ ਮੈਨੂੰ ਕੀ ਸਮ ਦੱਸਾਂ ਤੁਹਾਨੂੰ ਮਤਲਬ ਮਜ਼ਬੂਤੀ ਜਿਹਨੂੰ ਆਪਾਂ ਜੱਟ ਸਾਹਿਬ 'ਚ ਪੰਜਾਬੀ 'ਚ ਕਹਿੰਦੇ ਮਜ਼ਬੂਤੀ ਜ਼ਿਆਦਾ ਹੁੰਦੀ ਹੈ ਚਿਲੀ ਕੌਣ ਭਰਨ ਤੋਂ ਬਾਅਦ ਉਹਨੂੰ ਵੀ ਨਾਲ ਚਿਪ ਜਾਂਦਾ ਇਹਦੇ ਇੱਦਾਂ ਚਿਪਣ ਦੇ ਨਾਲ ਇਹਨੂੰ ਮਜ਼ਬੂਤੀ ਹੋ ਜਾਂਦੀ ਜ਼ਿਆਦਾ ਬਾਕੀ ਤੁਹਾਨੂੰ ਬਾਕੀ ਫਿੱਟ ਕਰਨ ਦੇ ਬਾਅਦ ਦਿਖਾਵਾਂਗੇ ਤੁਹਾਨੂੰ ਹਾਲੇ ਮੇਰਾ ਬਲੌਗ ਹੈ ਤੀਜਾ ਬਲੌਗ ਆ ਬੋਲਣ ਬੋਲਣ ਦਾ ਘੱਟ ਹਿਸਾਬ ਆ ਵੀਰ ਬਣ ਕੇ ਆਪ ਹੀ ਆਈਡੀਆ ਲਾ ਲਿਆ ਕਰੋ ਹੈ ਨਾ ਬਾਕੀ ਤੁਹਾਨੂੰ ਦੱਸਾਂਗੇ ਨਾਲ ਹੁੰਦੇ ਵੀਡੀਓ ਕੀ ਬਣਦਾ ਕੀ ਨਾ ਹਾਂਜੀ ਵੀਰੇ ਟੂਬਾ ਕੱਟਣ ਜਾ ਰਹੇ ਹਾਂ ਟੂਬਾ ਨਹੀਂ ਮੰਤੀ ਕਰਨ ਤੋਂ ਬਾਅਦ ਵੀ ਟੂਬਾ ਨੂੰ ਕਰਾਂਗੇ ਟੂਬਾ ਮਜ਼ਬੂਤੀ ਨਾਲ ਟੂਬਾ ਕੱਟਣ ਤੋਂ ਬਾਅਦ ਕੀ ਕਰਦੇ ਜੀ ਕੱਟਣ ਤੋਂ ਬਾਅਦ ਉਹਦੇ ਫਿੱਟ ਕਰਦੇ ਫਿੱਟ ਕਰਨ ਤੋਂ ਬਾਅਦ ਉਹਦੀ ਸ਼ੀਸ਼ੇ ਨੂੰ ਸ਼ੀਸ਼ੇ ਤੋਂ ਉਹਨਾਂ ਸੈਟਿੰਗ ਕਰ ਦਿੰਦੇ ਸੈਟਿੰਗ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਵੀ ਕਿੱਦਾਂ ਲੱਗਦਾ ਕਿੱਦਾਂ ਨਾ ਔਖਾ ਬਹੁਤ ਕੰਮ ਆ ਵੀ ਬਸ ਇੱਕ ਖਾਤਰੇ ਦੀ ਘੰਟੀ ਚਲੋ ਠੀਕ ਆ ਤੁਹਾਨੂੰ ਦਿਖਾ ਦਾਂਗੇ ਵੀ ਤੁਹਾਨੂੰ ਅੱਗੇ ਬਿਲਡਿੰਗ ਦਾ ਪ੍ਰੋਬਲਮ ਨਹੀਂ ਹੁੰਦਾ ਲਾਸਟ ਪੜਾਅ ਵੀਰੇ ਟਫਨ ਦੇ ਸ਼ੀਸ਼ੇ ਦੇ ਲਾਉਣ ਦਾ ਗਾਲਾਂ ਬਸ ਇਹਨਾਂ ਨੂੰ ਅਸੀਂ ਗਾਲਾਂ ਦੇ ਦੇ ਬਸ ਬਾਈ ਬਣ ਕੇ ਲਾਈਕ ਕਰਦਾ ਕਰੋ ਇੰਨੇ ਪੁੱਠਾ ਇੱਦਾਂ ਬੋਲਦੇ ਨੇ ਵੀ ਤੂੰ ਭੈਣ ਤੂੰ ਤਾਂ ਐਂ ਕਰਦਾ ਐਂ ਕਰਦਾ ਅਸੀਂ ਜੇ ਤੁਸੀਂ ਜਿਹੜਾ ਤੁਸੀਂ ਵੀ ਸਾਥ ਮਾੜਾ ਆ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਰੋ ਸਾਰੇ ਦੋਸਤਾਂ ਨੂੰ ਇਹੀ ਬੇਨਤੀ ਹੈ ਬਹੁਤ ਔਖਾ ਵੀਰੇ ਕੰਮ ਕਹਿਣਾ ਸਾਣਾ ਟਫਨ ਦਾ ਹੱਥ ਦੇ ਪੇ ਲਾਉਣੇ ਪੈਂਦੇ ਨੇ ਭਾਈ ਪੈਕਿੰਗ ਚੱਕ ਭੁੱਲੇ ਕਿਹੜੀ ਚੱਕਾਂ 'ਚ ਦੱਸੋ ਜੀ ਦੱਸ ਰਹੇ ਹਾਂ ਵੀ ਕੰਮ ਨਿਬੜ ਗਿਆ ਸਾਰਾ ਟਫਨ ਫਿੱਟ ਹੋ ਗਿਆ ਇਹ
ये सारा ये मिस्त्री की बदौलत है जिन्हें आगे सूझ बूझ ना इस टफन में फिट किया सारे बाकी जी थोड़ी वीडियो चंगी लगी तो प्लीज़ जरा शेयर तो लाइक कर दौ थोड़े मोटिवेशन वाली चैनल में अगे वधावे नहीं फिर तुम्हें पता बंद का मन जहाँ टुटिया एक तो गाला खाता उतो वीडियो नहीं जल्दी फिर ऐसा हो जाता कोई फायदा नहीं थोड़े सपोर्ट ना ही सारा कुछ बनूगा बाकी यह देखो जी यू कहें मतलब इन ट्यूब कहें एलूमीनियम की ट्यूब ये अच्छा भी मजबूती ना पूरा तसली बख्श काम हो गया हूँ ये तो कहीं मर्जी मर गया हथ उत उधर डले डला नहीं मारना गला और बाकी जो कुछ मर्जी मारो इन कुछ नहीं होना यार पूरा एम फिट किया तजर्बा एंड कोई वो नहीं गा कोई माड़ी जी भी कोई गलती नहीं गी बाकी तेन पता जो बहमी हो गए वो सारी गलती गलती है ना बहमी बंदे का कोई हल नहीं हूँ जिड़े बंद ने देखे आप जो तरीके ने देखिए हूँ सीधे अखा सीधा लगना चाहिए हूँ बहम जिन्ना मर्जी करिए बंदा उन्नी घट है वीडियो में शेयर से लाइक करो धन्यवाद वीडियो पूरी देखने लिए वीडियो सारी देखा करो भीर वाले छोटे मोटिवेशन वाले मेरे वर्ग में थोड़ी होर मिलती है भी उन्होंने संद इकट्ठा कर जा रहे काम खत्म हो दिखा दें फिर आप सा टूलबॉक्स है टूलबॉक्स इस सारा कुछ बड़ा भीर देख दिखाने तुम इतों की समान भेजे थलो की इतने की समान भेजना ओ बंदा आ रहा है बंद जी मतलब जी ए लाड़ू साहब भी औखे ही है मर मरण के खातर खातरों के खिलाड़ी ने मैट इंटू पियाता है भाई यार नेटर मैट इंटू नेटर फड़ा देंगे फिलिंग होने जानवर बैठने जानवर यार उन्होंने भी कितने बैठना कुदरत की सत्यानाश करके कुदरत इन्होंने लोगों ने आपदे मतलब कि यार आपका बेनीफिट देखते हैं जानवर वर का कोई देखते नहीं यार जमी खत्म करती कुदरत लोगों ने मैं बथेरे लाए ने भाई आलने बना बना तेन दिखाऊंगा पर मैं वो वीडियो नहीं बनाती कभी देखो भीर आप कह दें टफन का कम बहुत रिस्की कम हूँ ए मान ला भी एक भरे है दिल वह ए कम थक थक कर वीडियो ने तुर तक एंड तक देखियो डीसी भोला विकी चैनल का नाम है हाँ जी भीर अपने चैनल का नाम है डीसी भोला डीसी मागरोपा दे विकी भोला डीसी विकी चैनल में जरूर सबसक्राइब करो थोड़े मोटिवेशन नाल ही साढ़े चैनल में अगे वधन का थोड़ा चांस मिलता जे तुसीं माड़ा साथ दोगे तो ही चैनल चलेगा जे कोई बहुत औखा कम है तुसीं कह रहे मैं हुण किवें रिस्क नाल वीडियो मैं बना रहा भी ऐ विच खतरा हुण खतरा ही है आ टोली दी सिरती जा रही है थोड़ा डाउन होर कर दे देखो समान कढ़ाई फड़ाया जाता समान बहुत मुश्किल ना फड़ाया जाता रस्सी की मदद नाल समान भेजा जाता मेरे यार वीडियो में तुर तक एंड तक जरूर देखो तुर बना वीडियो भी नशा बनाने फिर तो तुम देख लो लाड़ो साहब भी किमें कर किमें ना बस एक कह दिता भी पैसा कमाने वास्ते लोग टफन लगा टफन लाना कड़ा आसान पे बी माड़ी जी गलती आपकी जान में स्यापा पा दूगी मैं तुम्हें इन्ना ही पता भी जान गई तो जहान गया दंद गया तो स्यापा पाते है कम ना ही करो फिर किस कुदरत की करिए बी हम दो जवाक जम रखे ने भी ढिड पालना जवाकों का भी ढिड पालना कहता भाई ढिड करवा कर सो कर भगत सिंह की फोटो नहीं लगी नोटा दे नहीं गांधी को गाला कड़ते हैं फिर भगत सिंह क्ढी दे बेचारे जिन्हें देश की आजादी ली आपका सारा कुछ ही बारता खुश नहीं होंगे वीडियो नाल मेरा तू करेगी ना काम तो ध्यान दे वीडियो तो तेरी किसान दुद्ध दूगी बस थोड़े चैनल भीर आने के लाइक तो सबसक्राइब जरूर कर लो बस इन्ना के हथ बन की बेनती है मान लो पानी पीना दी बोले।